तेनू टुट के चाया ते तेनू चाके टुट गए तू साथ छुड़ाया ते लग्या साही रुक गए बूहा बंद कर दिता सा दिलदा हुण किसे दे लई भी नहीं ओ खोलना के दिल सी खड़ौना नी सी सजना आज भी जब मैं शो स्टेज ते चढ़ना हुंदा अदू पहले मैनू घबराहट होनी शुरू हो जाती है और सेम एक कैमरे दे नाल है सानू लग्या कि क्लासिक फिल्म है सुपरस्टार एक एवरेज फिल्म भी हो सकती है ना कुछ भी हो सकता हो परिंदा पार गया साडी स्टोरी नू कितना कितने दसदा है भी की है साडी स्टोरी पाजी मेरा दिल तो जरूर सी कि मैं एक्टिंग करना चाहना बट अपने आप चेंज करना बहुत जरूरी होंगे है ना क्योंकि ऑडियंस चेंज हो रही है उन्होंने कुछ नवा चाहिए जी हमने गुरनजर वो गुरनजर दसना जो मैं एक्चुअल लाइफ च है ही नहीं सत श्री अकाल जी तुम वेख रहे हो पंजाबी मीनिया ते मैं हां निपुण शर्मा सो फेस्टिवल सीजन चल रहा है ते तुहानू एंटरटेन करन आ रही है एक और पंजाबी फिल्म जिसका नाम है परिंदा पार गया उस फिल्म के डायरेक्टर मेरे नाल है ते फिल्म के एक्टर जो कि इस फिल्म दे विच अपना डेब्यू करन जा रहे ने गुरनजर चट्ठा सो पहला पूछदे हां गुरनजर भाई तो पाजी पहली फिल्म आ तुहाडी है ना सो किन्ने नर्वस हो तुसी एक्टिंग दौरान जो कैमरा ऑन होया सी उदों सीगे डेफिनेटली वो मैं हर टाइम हुंदा ब्रो मैनू घट्टो घट शोज करदे करदे भी इन्ना चिर हो गया बट अज भी जब मैं शो स्टेज ते चढ़ना हुंदा उदों पहले मैनू घबराहट होनी शुरू हो जांदी और सेम एक कैमरे दे नाल है नाले डेफिनेटली जे गाने च हर बार हुंदी है तां फिल्म च क्यों नहीं सी होनी बट मैं इसलिए ब्लेस्ड हां कि मैनू जिहड़ा फर्स्ट ब्रेक मिलिया वो इन्नी वधिया टीम दे नाल मिलिया मैनू सर दे नाल मिलिया जिन्ना मैं हुण तुहाडे चैनल ते फिर रिपीट करके दसदा सर दी फर्स्ट मूवी मैनू ए नहीं पता कि वो सर दी फर्स्ट मूवी सी बट मैं कल्ला जाके वो फिल्म देख के आया सी और मेरा तुसीं कह सकदे हो कि मैनू एक वारी चांस मिला सी हरभजन मान सर दे नाल स्टेज ते परफॉर्म करन दा और उसे मूवी लई मैं परफॉर्म कीता सी ते ओ फिल्म मैं कल्ला जाके देखिया सी एंड आई एम ब्लेस्ड कि मैनू सर दे नाल डेब्यू करन दा मौका मिल रहा है ना कदे उत्थे रहिंदे मैं कदे सोचा भी नहीं सीगा कि एवें स्टार्स मैच होणगे ते आपां इह गल पता नहीं कित्थे जाके करांगे और ठीक है घबराहट सीगी पर थोनू इन्ना पता हुंदा जब तुसीं वधिया बंदे नाल काम करदे हो ना कि हाँ अगर कुछ भी ऊंच नीच होएगी तो थोनू करैक्ट करनगे जरूर क्योंकि कई लोग मैं देखिया कि हाँ काम जरूर करदे आ बट ओ ਕਰਨ ਵਾਲਾ ਕੰਮ ਕਰਦੇ ਆ ਆਈ ਨਿਊ ਫਰੋਮ ਵੈਰੀ ਫਰਸਟ ਡੇ ਜਿੱਦਣ ਮੇਰੀ ਆਪਦੀ ਟੀਮ ਨਾਲ ਡਿਸਕਸ਼ਨ ਹੋਈ ਕਿ ਸ਼ਿਤਿਜ ਭਾਈ ਦੀ ਫਿਲਮ ਹੈ ਤੇ ਮੇਰੇ ਸਭ ਨੇ ਇਹੀ ਕਿਹਾ ਕਿ ਹਾਂ ਆਪਾਂ ਨੂੰ ਇਹ ਕਰਨੀ ਚਾਹੀਦੀ ਹੈ ਵੀ ਆਪਣੇ ਲਈ ਵੈਰੀ ਗੁੱਡ ਚਾਂਸ ਹੈ ਬਿਲਕੁਲ ਔਰ ਨਰਵਸਨੈਸ ਦੀ ਅਸੀਂ ਗੱਲ ਕੀਤੀ ਉਹ ਕਹਿੰਦੇ ਇਸ ਇੰਡਸਟਰੀ ਦੇ ਵਿੱਚ ਕਿਹਾ ਜਾਂਦਾ ਕਿ ਘਬਰਾਉਣਾ ਚੰਗੀ ਗੱਲ ਆ ਗਲਤੀ ਦੀਆਂ ਜਿਹੜੀਆਂ ਵਾ ਉਹ ਘੱਟ ਜਾਂਦੀਆਂ ਹੈ ਨਾ ਚਾਂਸਿਸ ਘੱਟ ਜਾਂਦੇ ਨੇ ਸੋ ਕੋਇਨਸੀਡੈਂਸ ਦੀ ਗੱਲ ਕੀਤੀ ਵੀ ਤੁਸੀਂ ਉਹ ਫਿਲਮ ਜਿਹੜੀ ਆ ਹੈ ਨਾ ਦੇਖੀ ਸੀ ਐਂਡ ਕੋਇਨਸੀਡੈਂਸ ਇਸ ਫਿਲਮ ਵਿੱਚ ਇਹੀ ਨਹੀਂ ਆਇਆ ਇੱਕ ਹੋਰ ਆ ਕਿ ਜਿੱਦਾਂ ਡਾਇਮੰਡ ਗਾਨਾ ਦੋਹਾਂ ਨੇ ਕੀਤਾ ਗੁਨਾ ਭੁੱਲਰ ਐਂਡ ਹੈ ਨਾ ਰੂਪੀ ਗਿੱਲ ਸੋ ਇੱਕ ਉਹ ਵੀ ਕੋਇਨਸੀਡੈਂਸ ਆ ਉਹ ਵੀ ਮਿਲੇ ਔਰ ਤੁਹਾਡਾ ਵੀ ਕੋਇਨਸੀਡੈਂਸ ਸੋ ਇਹ ਫਿਲਮ ਬਣੀ ਸੋ ਟਾਈਟਲ ਦੀ ਗੱਲ ਕਰਦੇ ਪਰਿੰਦਾ ਪਾਰ ਗਿਆ ਕਿ ਪਹਿਲੇ ਇਸ ਤੋਂ ਪਹਿਲਾਂ ਸੁਪਰ ਸਟਾਰ ਟਾਈਟਲ ਸੀ ਇਹ ਪਰਿੰਦਾ ਪਾਰ ਗਿਆ ਕਿਵੇਂ ਆ ਗਿਆ ਕਿਉਂਕਿ ਇਸ ਤਰ੍ਹਾਂ ਦਾ ਟਾਈਟਲ ਆਪਾਂ ਸੁਣਦੇ ਨਹੀਂ ਥੋੜਾ ਜਿਹਾ ਲੱਗਦਾ ਨਾ ਕਿ ਕੈਚੀ ਨਹੀਂ ਹੈਗਾ ਬਟ ਜਿਵੇਂ ਸੁਪਰ ਸਟਾਰ ਕੈਚੀ ਸਿੰਪਲ ਵਰਡ ਆ ਸੁਪਰ ਸਟਾਰ ਹੈ ਨਾ ਪਰਿੰਦਾ ਪਾਰ ਗਿਆ ਥੋੜਾ ਕੰਪਲੀਕੇਟ ਹੋ ਜਾਂਦਾ ਕਹਾਣੀ ਤੇ ਫਿੱਟ ਬੈਠ ਗਿਆ ਸੀਗਾ ਜਾਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਟਾਈਟਲ ਰਿਜੈਕਟ ਕਰ ਦਿੱਤੇ ਨਹੀਂ ਕਹਾਣੀ ਤੇ ਫਿੱਟ ਬੈ ਗਿਆ ਸੀਗਾ ਇਹ ਕੰਪਲੀਕੇਟਡ ਜ਼ਰੂਰ ਹੈ ਪਹਿਲੇ ਸੁਪਰਸਟਾਰ ਰੱਖਿਆ ਸੀਗਾ ਫਿਰ ਜਦੋਂ ਅਸੀਂ ਇਹਦੇ ਫਰਸਟ ਰਸ਼ ਦੇਖੇ ਜੋ ਯੂਕੇ ਸ਼ੂਟ ਕੀਤਾ ਸੀਗਾ ਸਾਨੂੰ ਲੱਗਿਆ ਕਿ ਕਲਾਸਿਕ ਫਿਲਮ ਹੈ ਇਹ ਸੁਪਰਸਟਾਰ ਇੱਕ ਐਵਰੇਜ ਫਿਲਮ ਵੀ ਹੋ ਸਕਦੀ ਹੈ ਹੈ ਨਾ ਕੁਛ ਵੀ ਹੋ ਸਕਦਾ ਉਹ ਇਹ ਫਿਰ ਆਪਾਂ ਸੋਚਿਆ ਕਿ ਟਾਈਟਲ ਵੀ ਇਹਦਾ ਕੁਛ ਕੈਚੀ ਕੁਛ ਡਿਫਰੈਂਟ ਹੋਣਾ ਚਾਹੀਦਾ ਲਾਈਕ ਜਦੋਂ ਆਪਾਂ ਮੈਂ ਇੱਕ ਫਿਲਮ ਕੀਤੀ ਸੀ ਗੋਲਕ ਬੁਗਨੀ ਬੈਂਕ ਦੇ ਬਟੂਆ ਅਨਯੂਜ਼ੁਅਲ ਟਾਈਟਲ ਹੈ ਕੋਈ ਰੱਖੇਗਾ ਨਹੀਂ ਕੁਛ ਹੋਰ ਹੀ ਸੀਗਾ ਪਹਿਲੇ ਉਹਦਾ ਇਸ ਟਾਈਮ ਇਸੇ 420 ਤੁਹਾਡੇ ਫਿਲਮ ਬਾਰੇ ਟਾਈਟਲ ਹੀ ਹੈ फिल्म बन गई है ना फिर गाना खारा भाजी इत्थे बैठे ने उन्होंने लिखे गाना बहुत सोहना गाना फिर लग्या कि परिंदा पार गया साडी स्टोरी नूं किते ना किते दसदा वी की है साडी स्टोरी तां ही परिंदा पार गया वी इक फिल्म नूं इक डिफरेंट तां लग रही हुण तुसीं वी देखो टाइटल दी गल कीती जे सुपरस्टार हुंदा शायद तुसीं वी नहीं पुछदे रस्ते च कुछ एवं देख के रुकदे हो वो हमेशा एक अलग चीज नूं देखदे हो एवं जेहड़ी चीजां लंघियां जांदियां ओहदे वल किसे दा ध्यान नहीं जांदा सेम इज द टाइटल ਸੋ ਉਹੀ ਨਾ ਮੈਨੂੰ ਲੱਗਦਾ ਕਿ ਛੇਤੇ ਚੌਧਰੀ ਜੀ ਦੇ ਸਕ੍ਰਿਪਟ ਲਈ ਰਾਈਟਰ ਨੂੰ ਇੰਨਾ ਸਕ੍ਰਿਪਟ ਲਈ ਦਿਮਾਗ ਹੀ ਲਾਉਣਾ ਪੈਂਦਾ ਹੋਣਾ ਜਿੰਨਾ ਟਾਈਟਲ ਸਾਰੀ ਟੀਮ ਫਿਰ ਬਹਿ ਕੇ ਹੈ ਨਾ ਸਾਰਿਆਂ ਦੇ ਆਈਡੀਆਜ਼ ਲਈਦੇ ਨੇ
ਫਿਰ ਮਿਲ ਜੁਲ ਕੇ ਨਿਕਲਦਾ ਸਾਰਾ ਟੀਮ ਵਰਕ ਐਕਚੁਅਲੀ ਸੋ ਜਦ ਇਸ ਸਕ੍ਰਿਪਟ ਰੈਡੀ ਹੋਈ ਗੁਨਾ ਭਾਜੀ ਕਹਿੰਦੇ ਸੀ ਕਾਫੀ ਟਾਈਮ ਸਾਨੂੰ ਲੱਗ ਗਿਆ ਆਈਡੀਆ ਉਹਨਾਂ ਦਾ ਸੀ ਡਿਵੈਲਪ ਕਰਦੇ ਕਰਦੇ ਹਨਾ ਕਿਉਂਕਿ ਇਸ ਤਰ੍ਹਾਂ ਦੇ ਆਈਡੀਏ ਪੰਜਾਬ ਦੇ ਵਿੱਚ ਸ਼ਾਇਦ ਮੈਨੂੰ ਲੱਗਦਾ ਬਣੇ ਹੋਣਗੇ ਬਹੁਤ ਕਿਸਮਤ ਬਣੀ ਕਿਸਮਤ ਉਹ ਬਣੀ ਬਟ ਅਲੱਗ ਕਹਾਣੀ ਇਹ ਕਹਾਣੀ ਡਿਫਰੈਂਟ ਇਹ ਕਹਾਣੀ ਸੋਚ ਵੀ ਨਹੀਂ ਸਕਦਾ ਸੀ ਕਿ ਪੰਜਾਬ ਦੇ ਵਿੱਚ ਬਣਾ ਸਕਦਾ ਹਨਾ ਸੋ ਇਸ ਕਹਾਣੀ ਲਈ ਜਿਵੇਂ ਮੈਂ ਉਹਨਾਂ ਨੇ ਗੱਲ ਕੀਤੀ ਸੀ ਆਸ਼ਕੀ ਦੀ ਉਹ ਥੋੜ੍ਹਾ ਅਲੱਗ ਕਨਸੈਪਟ ਸੀ ਉਹ ਸਿੰਗਲ ਇੱਕ ਜੋਨਰ ਸੀ ਦੋ ਉਹਨਾਂ ਕਪਲ ਦੀ ਇਹਦੇ ਵਿੱਚ ਇੱਕ ਟਵਿਸਟ ਆਉਂਦਾ ਮੈਨੂੰ ਲੱਗਦਾ ਸਸਪੈਂਸ ਵੀ ਬਹੁਤ ਤਕੜਾ ਹੋਏਗਾ ਫਿਲਮ ਦੇ ਵਿੱਚ ਜਦ ਆਪਾਂ ਫਿਲਮ ਦੇਖਾਂਗੇ ਸੋ ਐਜ਼ ਅ ਡਾਇਰੈਕਟਰ ਕਾਮੇਡੀ ਡਾਇਰੈਕਟਰ ਤੁਸੀਂ ਜਾਣੇ ਚਾਹੁੰਦੇ ਹੋ ਤੁਸੀਂ ਕਿਵੇਂ ਸਿਲੈਕਟ ਕਰ ਲਿਆ ਕਿ ਮੈਂ ਇਸ ਤਰ੍ਹਾਂ ਦੀ ਕਹਾਣੀ ਡਾਇਰੈਕਟ ਕਰਾਂਗਾ ਦੇਖੋ ਆਪਣੇ ਆਪ ਨੂੰ ਚੇਂਜ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਨਾ ਕਿਉਂਕਿ ਆਡੀਅੰਸ ਚੇਂਜ ਹੋ ਰਹੀ ਹੈ ਇਹਨਾਂ ਨੂੰ ਕੁਛ ਨਵਾਂ ਚਾਹੀਦਾ ਜੇ ਸੇਮ ਉਹਦੀਆਂ ਫਿਲਮਾਂ ਬਣਾਉਂਗੇ ਫਿਰ ਜਲਦੀ ਰਿਟਾਇਰਮੈਂਟ ਆ ਜਾਂਦੀ ਹੈ ਕਿਉਂਕਿ ਸਸਟੇਨ ਕਰਨਾ ਵੀ ਡਾਇਰੈਕਟਰ ਦੀ ਕਦੇ ਰਿਟਾਇਰਮੈਂਟ ਨਹੀਂ ਹੁੰਦੀ ਜੇ ਉਹ ਚੇਂਜ ਕਰਦਾ ਰਹੂਗਾ ਹੈ ਨਾ ਦੇਖੋ ਤੁਸੀਂ ਮੈਨੂੰ ਕੁਐਸਚਨ ਪੁੱਛਿਆ ਵੀ ਐਤਕੀ ਥੋੜੀ ਡਿਫਰੈਂਟ ਫਿਲਮ ਆਈ ਹੈ ਕਿਉਂਕਿ ਮੇਰੇ ਤੇ ਵੀ ਇੱਕ ਲੈਵਲ ਨਹੀਂ ਤਾਂ ਲੱਗ ਜਾਣਾ ਸੀਗਾ ਵੀ ਇਹ ਵੀ ਕਾਮੇਡੀ ਹੀ ਬਣਾਉਂਦਾ ਸਾਰੀਆਂ ਫਿਲਮਾਂ ਸੋ ਇੱਕ ਚੇਂਜ ਮੈਨੂੰ ਵੀ ਚਾਹੀਦਾ ਸੀਗਾ ਸਰਵਾਈਵ ਇਸ ਫਿਲਮ ਪ੍ਰੋਫੈਸ਼ਨ ਦੇ ਵਿੱਚ ਰਹਿਣ ਦੇ ਲਈ ਤੇ ਜਿਹੜਾ ਸਟਾਰਟਿੰਗ ਨਾ ਅਸੀਂ ਹੈ ਭਾਜੀ ਗੁਰਨਜ਼ਰ ਭਾਜੀ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀ ਨਾ ਅਸੀਂ ਇੰਟਰਵਿਊ ਦੇਖ ਰਹੇ ਸੀਗੇ ਹੈਨਾ ਇੱਕੋ ਇੰਟਰਵਿਊ ਉਹਨਾਂ ਦੀ ਹੈਨਾ ਉਹਨੂੰ ਉਹਨਾਂ ਨੂੰ ਕੁਐਸਚਨ ਪੁੱਛਦੇ ਨੇ ਕਿ ਮੁਹੱਬਤ ਹੈਨਾ ਕਹਿੰਦੇ ਕਿਸੀ ਸੀ ਆਂਖੋਂ ਸੇ ਕਿਸਕੇ ਗਾਲੋਂ ਸੇ ਹੈਨਾ ਵੀ ਉਹਨੂੰ ਪਿਆਰ ਮਿਲਿਆ ਨਹੀਂ ਕਦੇ ਬੇਸਿਕਲੀ ਸੀਡ ਜਿਹੜਾ ਸੀ ਨਾ ਸਰ ਫਿਲਮ ਦਾ ਉਹ ਇੰਟਰਵਿਊ ਹੈ ਇਟਸ ਨਾਟ ਰੌਕ ਸਟਾਰ ਇਟਸ ਨਾਟ ਆਸ਼ਕੀ 2 ਸਟਾਰਟ ਉੱਥੋਂ ਹੋਈ ਸੀਗੀ ਫਿਰ ਅਸੀਂ ਕਈ ਵਾਰੀ ਗੱਲਾਂ ਕਰਨੀਆਂ ਹੈ ਨਾ ਵੀ ਬਟਾਲਵੀ ਸਾਹਿਬ ਕਿਵੇਂ ਕਰਦੇ ਸੀ ਉਹ ਕਰਦੇ ਕਰਦੇ ਹੁਣ ਉਹ ਪਰਿੰਦਾ ਬਣ ਗਈ ਹੈ ਕਿਵੇਂ ਜੋ ਵੀ ਹੈ ਸਟਾਰਟਿੰਗ ਉੱਥੋਂ ਸੀਗਾ ਇਨੀਸ਼ੀਅਲ ਉੱਥੋਂ ਸਟਾਰਟ ਹੋਈ ਸੀਗੀ ਫਿਰ ਇੰਟਰਵਿਊ ਯਾਦ ਕਰਾਤੀ ਬਹੁਤ ਸੀ ਆਈ ਬਹੁਤ ਸੀ ਗਈ ਹੈ ਨਾ ਕਵੀ ਹੋਈ ਨਹੀਂ ਉਹ ਸਾਹਿਬ ਦੇ ਨਾਲ ਸੀਗਾ ਉਹ ਹੈ ਨਾ ਕਵੀ ਮਿਲੀ ਪਾਕਿਸਤਾਨ ਦੇ ਸੀ ਇੰਡੀਆ ਦੇ ਸੀ ਉਹ ਲੰਡਨ ਗਏ ਸੀਗੇ ਤੇ ਕੋਲ ਸਾਹਿਬ ਇੰਡੀਅਨ ਹੀ ਸੀਗੇ ਲੰਡਨ ਬੇਸਡ ਸੀਗੇ ਉਹਨਾਂ ਨੇ ਬਹੁਤ ਵੱਡੇ ਵੱਡੇ ਲੋਕਾਂ ਦੇ ਇੰਟਰਵਿਊ ਕਰਦੇ ਸੀਗੇ ਐਕਚੁਅਲੀ ਸੀਡ ਉਹ ਹੈ ਫਿਲਮ ਦਾ ਉਹ ਕਰੈਕਟਰ ਹੈ ਵਾਹ ਸੋ ਮਤਲਬ ਕਿ ਮੈਂ ਕਈ ਵਾਰੀ ਸੋਚਦਾ ਹੁੰਦਾ ਸ਼ਿਵ ਕੁਮਾਰ ਬਟਾਲਵੀ ਉੱਤੇ ਵੀ ਫਿਲਮ ਬਣੀ ਯਾਰ ਕਦੀ ਉਹਨਾਂ ਦੀ ਬਾਇਓ ਸੀ ਸਰ ਬਣ ਰਹੀ ਸੀ ਰਵਿੰਦਰ ਪੀਪੜ ਜੀ ਨੂੰ ਡਾਇਰੈਕਟ ਕਰਨ ਵਾਲੇ ਸੀਗੇ ਤੇ ਵਿਨੋਦ ਸ਼ਰਮਾ ਜੀ ਪਕੈਡਲੀ ਦੇ ਓਨਰ ਜਿਹੜੇ ਨੇ ਉਹ ਪ੍ਰੋਡਿਊਸ ਕਰਨ ਵਾਲੇ ਸੀਗੇ ਫਿਰ ਕੋਈ ਚੀਜ਼ਾਂ ਪਤਾ ਨਹੀਂ ਰਾਈਟਸ ਨਹੀਂ ਮਿਲੇ ਜਾਂ ਕੀ ਹੋ ਗਿਆ ਬਣ ਨਹੀਂ ਸਕੀ ਪਰ ਉਹ ਫਿਲਮ ਬਣਨੀ ਚਾਹੀਦੀ ਸੀਗੀ ਉਹ ਇੰਟਰਵਿਊ ਨਾਲ ਤੁਸੀਂ ਕਿੰਨਾ ਯਾਦ ਕਰਾਤਾ ਸੀ ਇੰਨੀ ਵਾਰ ਸੁਣੇ ਉਹ ਚ ਇੱਕ ਫੀਲ ਆ ਜੋ ਕਿ ਮੈਨੂੰ ਲੱਗਦਾ ਇਸ ਇੰਡਸਟਰੀ ਦੇ ਲੋਕ ਹੀ ਸਮਝ ਸਕਦੇ ਆ ਹਨਾ ਉਹ ਬਹੁਤ ਫੀਲ ਆ ਆਡੀਅੰਸ ਨੂੰ ਵੀ ਕਹੂੰਗਾ ਕਿ ਉਹਨਾਂ ਦੀ ਇੰਟਰਵਿਊ ਜਿਹੜੀ ਹੈ ਇੱਕੋ ਹੀ ਇੰਟਰਵਿਊ ਆ ਬਟਾਲਵੀ ਸਾਹਿਬ ਦੀ ਉਹ ਦੇਖ ਸਕਦੇ ਸੋ ਗੁਰਨਜ਼ਰ ਸਿੰਗਿੰਗ ਕਰਦੇ ਤੁਹਾਨੂੰ ਘੱਟੋ ਘੱਟ 5-6 ਸਾਲ ਹੋ ਗਏ ਨੇ ਹਨਾ ਹੁਣ ਤੁਸੀਂ ਕਮਾਲ ਦੇ ਕੰਪੋਜ਼ਰ ਵੀ ਬਣ ਗਏ ਹੋ ਹਨਾ ਜਿਸ ਗਾਣੇ ਜੇ ਸਿੰਗਰ ਨੇ ਨਵਾਂ ਕੋਈ ਕਰਨਾ ਹੋਵੇ ਮਿਕਸ ਕਰਨਾ ਹੋਵੇ ਹਨਾ ਉਹ ਤੁਹਾਡੇ ਕੋਲ ਗਾਣਾ ਲੈ ਕੇ ਆਉਂਦੇ ਵੀ ਗੁਰਨਜ਼ਰ ਹੀ ਕਰ ਸਕਦਾ ਇਹ ਕੰਮ ਠੀਕ ਹੈ ਜਦੋਂ ਤੁਸੀਂ ਐਕਟਿੰਗ ਦੇ ਵਿੱਚ ਆਏ ਹੋ ਐਕਟਿੰਗ ਦਾ ਸੋਚਿਆ ਸੀ ਮੈਂ ਐਕਟਰ ਬਣਨਾ ਆ ਭਾਅ ਜੀ ਮੇਰਾ ਦਿਲ ਤਾਂ ਜ਼ਰੂਰ ਸੀ ਕਿ ਮੈਂ ਐਕਟਿੰਗ ਕਰਨਾ ਚਾਹੁੰਦਾ ਬਟ ਮੈਂ 'ਚ ਇੰਨੇ ਸਾਲਾਂ ਤੋਂ ਲੱਗਿਆ ਹੋਇਆ ਔਰ ਉੱਧਰ ਟੱਚ ਵੁੱਡ ਵਾਹਿਗੁਰੂ ਦੀ ਮੇਰੇ ਨਾਲ ਸਭ ਵਧੀਆ ਚੱਲ ਰਿਹਾ ਤਾਂ ਇੱਕ ਤੁਸੀਂ ਕਹਿ ਸਕਦੇ ਹੋ ਕਿ ਮੈਂ ਵੇਟ ਕਰ ਰਿਹਾ ਸੀ ਕਿ ਯਾਰ ਜਿੱਦਣ ਮੈਨੂੰ ਕੋਈ ਵਧੀਆ ਟੀਮ ਮਿਲੇਗੀ ਜਾਂ ਵਧੀਆ ਫਿਲਮ ਮਿਲੇਗੀ ਨਾ ਮੈਂ ਉੱਦਣ ਕਰੂੰਗਾ ਮੈਨੂੰ ਡੈਸਪਰੇਸ਼ਨ ਨਹੀਂ ਸੀ ਯਾਰ ਮੈਂ ਕਰਨਾ ਤੇ ਕਰ ਲਾਂ ਸ਼ਾਇਦ ਨਹੀਂ ਤਾਂ ਸ਼ਾਇਦ ਮੈਂ 2 ਸਾਲ ਪਹਿਲਾਂ ਕਰ ਚੁੱਕਿਆ ਹੁੰਦਾ ਮੂਵੀ ਔਰ ਬਸ ਆਈ ਥਿੰਕ ਕਿ ਜੋ ਮੈਂ ਉਹ ਵੇਟ ਕੀਤੀ ਉਹਦਾ ਮੈਨੂੰ ਰਾਈਟ ਫਲ ਮਿਲਿਆ ਹੈ ਨਾ ਕਿਉਂਕਿ ਜੇ ਸ਼ਾਇਦ ਮੈਂ ਪਹਿਲਾਂ ਕਰ ਲਈ ਹੁੰਦੀ ਮੂਵੀ ਤੇ ਸਰ ਨੇ ਮੈਨੂੰ ਰਿਕਗਨਾਈਜ਼ ਉਸ ਤਰੀਕੇ ਨਾਲ ਨਹੀਂ ਸੀ ਕਰਨਾ ਕਿਉਂਕਿ ਹਾਂ ਬਿਲਕੁਲ ਮੈਨੂੰ ਏਦਾਂ ਲੱਗਦਾ ਹੁੰਦਾ ਕਿ ਤੁਹਾਨੂੰ ਥੋੜਾ ਜਿਹਾ ਐਕਸਕਲੂਸਿਵ ਵੀ ਰਹਿਣਾ ਚਾਹੀਦਾ ਅਗਰ ਤੂੰ ਤੇ ਫਿਰ ਮੈਨੂੰ ਮੇਰਾ ਅੱਜ ਵੀ ਉਹੀ ਹੈ ਮੈਨੂੰ ਇਦੋਂ ਬਾਅਦ ਵੀ ਮੈਨੂੰ ਨਹੀਂ ਪਤਾ ਕਿ ਅੱਗੇ ਕੀ ਮੇਰਾ ਜਰਨੀ ਰਹੇਗੀ ਬਟ ਹਾਂ ਮੈਨੂੰ ਇੰਨਾ ਪਤਾ ਕਿ ਮੈਂ ਜੋ ਵੀ ਕਰਨਾ ਨਾ ਆਲਵੇਜ਼ ਗੁੱਡ ਟੀਮ ਦੇ ਨਾਲ ਕਰਨਾ ਐਕਸਪੀਰੀਅੰਸਡ ਟੀਮ ਦੇ ਨਾਲ ਕਰਨਾ ਔਰ ਵਧੀਆ ਬੰਦਿਆਂ ਨਾਲ ਕੰਮ ਕਰਨਾ ਜੋ ਕੰਮ ਦੀ ਕਦਰ ਕਰਦੇ ਹੋਣ ਜੋ ਵੈਲਿਊ ਕਰਨ ਆਪਣੇ ਕੰਮ ਨੂੰ ਹੁਣ ਸਰ ਨੇ ਇੱਕ ਇੰਟਰਵਿਊ 'ਚ ਗੱਲ ਕੀਤੀ ਕਿ ਮੈਂ ਕਦੇ ਮੈਨੂੰ ਘਰੇ ਬੈਠਣ ਨੂੰ ਫਿਲਮਾਂ ਮਿਲੀਆਂ ਤੇ ਠੀਕ ਹੈ ਜੇ ਸਰ ਇੱਦਾਂ ਹੀ ਬਣਾ ਦਿੰਦੇ ਕਿ ਹਾਂ ਆ ਗਈਆਂ ਬਣਾ ਦਿੰਦੇ ਹਾਂ ਸਰ ਨੇ ਫਿਰ ਦੂਜੀ ਗੱਲ ਪਤਾ ਕੀ ਕਹੀ ਕਿ ਫਿਰ ਮੈਂ ਉਸ ਕੰਮ ਦੀ ਕਦਰ ਕਰਨਾ ਮੇਰਾ ਫਰਜ਼ ਹੈ ਜੇ ਮੈਨੂੰ ਬਹਿ ਕੇ ਕੰਮ ਮਿਲ ਗਿਆ ਨਾ ਤੇ ਉਸ ਕੰਮ ਦੀ ਕਦਰ ਕਰਨਾ ਫਰਜ਼ ਹੈ ਤੇ ਮੈਨੂੰ ਬਸ ਇੱਦਾਂ ਦੇ ਹੀ ਲੋਕ ਚਾਹੀਦੇ ਆਪਣੀ ਲਾਈਫ ਦੇ ਅੰਦਰ ਕਿਉਂਕਿ ਮੇਰੀ ਫੈਮਿਲੀ 'ਚੋਂ ਜਾਂ ਮੇਰਾ ਕੋਈ ਗੋਡਫਾਦਰ ਹੈ ਨਹੀਂ ਇਸ ਇੰਡਸਟਰੀ 'ਚ ਮੈਂ ਤਾਂ ਆਪ ਬੜਿਆ ਆਪਣੇ ਆਪ ਕੰਮ ਕੁੰਮ ਕਰਕੇ ਚੱਲੀ ਜਾ ਰਿਹਾ ਸਭ ਕੁਛ ਬਟ ਮੈਨੂੰ ਇੰਨਾ ਪਤਾ ਕਿ ਮੈਨੂੰ ਜਿੱਥੇ ਜੋ ਜੋ ਕੰਮ ਮਿਲਿਆ ਨਾ ਮੈਂ ਆਪਣਾ 100% ਦਿੰਦਾ ਗਿਆ ਔਰ ਆਈ ਥਿੰਕ ਇਹੀ ਚੀਜ਼ਾਂ ਤੁਹਾਡੇ ਕੰਮ ਨੂੰ ਭਾਗ ਲੈਂਦੀਆਂ ਔਰ ਮੈਨੂੰ ਇਹੀ ਚਾਹੀਦਾ ਕਿ ਮੇਰੇ ਨਾਲ ਅੱਗੇ ਜੋ ਵੀ ਲੋਕ ਜੁੜਨ ਜਾਂ ਫਿਰ ਜਿਨ੍ਹਾਂ ਲੋਕਾਂ ਨਾਲ ਮੈਂ ਕੰਮ ਕਰਾਂ ਉਹ ਸੇਮ ਮੈਂਟੈਲਿਟੀ ਦੇ ਹੋਣ ਤੁਸੀਂ ਇਹ ਨਹੀਂ ਕਿਹਾ ਸੀ ਸ਼ਿਤੇ ਚੌਧਰੀ ਭਾਈ ਨੂੰ ਕਿ ਮੈਂ ਬੜਾ ਭੋਲਾ ਜਿਹਾ ਬੰਦਾ ਮੈਨੂੰ ਨੈਗੇਟਿਵ ਕਿਰਦਾਰ ਦੇ ਰਹੇ ਹੋ ਤੁਸੀਂ ਨਹੀਂ ਯਾਰ ਮੈਂ ਭਾਜੀ ਬੜਾ ਖੁਸ਼ ਹਾਂ ਮੈਂ ਆਮ ਵੈਰੀ ਹੈਪੀ
ਕਿ ਮੈਂ ਆਇਆ ਤਾਂ ਐਸੇ ਕਰੈਕਟਰ ਨਾਲ ਆਇਆ ਕਿ ਮੈਨੂੰ ਸਵਾਦ ਆਇਆ ਕਰਕੇ। ਬਟ ਕਈਆਂ ਨੂੰ ਹੁੰਦਾ ਨਾ, ਮੈਂ ਇਸਦੇ ਵਿੱਚ ਸੋਰੀ ਐਡ ਆਨ ਕਰਨਾ ਚਾਹੂੰਗਾ, ਬੰਦੇ ਨੂੰ ਹੁੰਦਾ ਕਿ ਮੈਂ ਐਜ਼ ਅ ਹੀਰੋ ਆਣਾ ਹੈ ਕਿ ਐਜ਼ ਹੀਰੋ ਇੱਕ ਸਾਈਡ ਪਰ ਇੱਕ ਥੋੜਾ ਨੈਗੇਟਿਵ ਸ਼ੇਡ ਆ। ਮੈਂ ਜੋ ਵੀ ਕਰਨਾ ਸੀ ਨਾ, ਬਸ ਮੈਨੂੰ ਸਰ ਕਹਿੰਦਾ ਨਾ ਤੂੰ ਪਾਗਲ ਹੈ ਫਿਲਮ ਦੇ ਅੰਦਰ, ਮੈਂ ਪਾਗਲ ਬਣਨਾ ਸੀ ਫਿਰ। ਕੀ ਬਾਤ ਹੈ। ਤੇ ਮੈਨੂੰ ਤਾਂ ਕਰੈਕਟਰ ਕਰਨਾ ਸੀਗਾ, ਸਰ ਨੇ ਇਹ ਦਿੱਤਾ ਤਾਂ ਇਹ ਬਹੁਤ ਵਧੀਆ ਵਧੀਆ ਨਾ ਭਾਜੀ, ਡਿਫਰੈਂਟ ਡਿਫਰੈਂਟ ਰੰਗ ਦੇਖਣ ਨੂੰ ਮਿਲਦੇ ਆ ਫਿਰ ਬੰਦੇ ਦੇ। ਤੇ ਉਹੀ ਜੇ ਸਰ ਕਹਿੰਦੇ ਨਹੀਂ ਸਵੀਟ, ਉਹ ਤਾਂ ਫਿਰ ਭਾਜੀ ਗਾਣਿਆਂ 'ਚ ਵੀ ਕਰਦਾ ਰਿਹਾ ਮੈਂ ਇੰਨੇ ਚਿਰ ਤੱਕ, ਮੈਨੂੰ ਕਰਨਾ ਫਿਰ ਇਹੀ ਐਕਟਿੰਗ ਹੈ ਭਾਜੀ। ਜੇ ਫਿਰ ਨਹੀਂ ਕਰ ਪਾਏ ਆਈ ਥਿੰਕ ਫਿਰ ਮੈਂ ਫਿਲਮ 'ਚ ਕੀ ਬਾਤ ਹੈ ਅੱਗੇ ਨਹੀਂ ਚੱਲੂੰਗਾ। ਬਟ ਇਹੀ ਹੈ ਜੇ ਵਰਸਟੈਲਿਟੀ ਲੋਕਾਂ ਨੂੰ ਦਿਖੇਗੀ, ਹੁਣ ਗੁਰਨਜ਼ਰ ਉਹ ਗੁਰਨਜ਼ਰ ਦੱਸਣਾ ਜੋ ਮੈਂ ਐਕਚੁਅਲ ਲਾਈਫ 'ਚ ਹੈ ਹੀ ਨਹੀਂ, ਤੇ ਆਈ ਥਿੰਕ ਉਹੀ ਚੀਜ਼ ਕਰਿਓਸਿਟੀ ਕ੍ਰੀਏਟ ਕਰੇਗੀ। ਆਈ ਇਫ ਯੂ ਵਾਂਟ ਟੂ ਸੀ ਮੀ ਇਨ ਕੰਟਰਾਸਟ ਕਲਰ ਆਫ ਮਾਈ ਪਰਸਨੈਲਿਟੀ ਦੈਨ ਗੋ ਐਂਡ ਵਾਚ ਦ ਮੂਵੀ ਔਨ 24th। ਹਾਂ ਬਸ ਲਾਸਟ ਇਹਨਾਂ ਵਾਈਂਡ ਅਪ ਕਰ ਰਹੇ, ਬਟ ਤੁਹਾਡਾ ਗਾਣਾ ਇੱਕ ਹੋ ਜੇ, ਚਾਹੇ ਉਹ ਫਿਲਮ ਦਾ ਹੋ ਜੇ। ਫਿਲਮ ਦਾ ਹੀ ਸੁਣਾਉਂਗਾ ਜੀ, ਮੇਰਾ ਫੇਵਰੇਟ ਗਾਣਾ ਜਿਸ ਤੋਂ ਮੇਰੀ ਇੰਟਰੋਡਕਸ਼ਨ ਹੁੰਦੀ ਹੈ ਉਹ ਹੈ ਤੈਨੂੰ ਟੁੱਟ ਕੇ ਚਾਇਆ ਤੇ ਤੈਨੂੰ ਚਾਹ ਕੇ ਟੁੱਟ ਗਏ, ਤੂੰ ਸਾਥ ਛੁੜਾਇਆ ਤੇ ਲੱਗਿਆ ਸਾਹੀ ਰੁਕ ਗਏ, ਬੂਹਾ ਬੰਦ ਕਰ ਦਿੱਤਾ ਸਾਂ ਦਿਲ ਦਾ, ਹੁਣ ਕਿਸੇ ਦੇ ਲਈ ਵੀ ਨਹੀਂ ਓ ਖੋਲਣਾ ਕੇ ਦਿਲ ਸੀ, ਖਡਾਉਣਾ ਨੀ ਸੀ ਸੱਜਣਾ, ਹਾਏ ਇੰਨਾ ਵੀ ਸਤਾਉਣਾ ਨੀ ਸੀ ਸੱਜਣਾ, ਜੇ ਜ਼ਿੰਦਗੀ ਚੋਂ ਜਾਣਾ ਸੀ ਤੂੰ ਇੱਕ ਦਿਨ, ਫੇਰ ਜ਼ਿੰਦਗੀ ਚ ਆਉਣਾ ਨੀ ਸੀ ਸੱਜਣਾ। ਕਿਆ ਬਾਤ ਹੈ, ਆਵਾਜ਼ 'ਚ ਇੰਨੀ ਡੈਪਥ, ਔਰ ਇਸ ਆਵਾਜ਼ ਨੂੰ ਇੱਕ ਕੰਪੀਟੀਸ਼ਨ ਦੇਗੀ ਗੁਰਨਾਮ ਭੁੱਲਰ ਦੀ ਆਵਾਜ਼, ਜਦ ਦੋਵੇਂ ਆਵਾਜ਼ ਫਿਲਮ ਦੇ ਵਿੱਚ ਇਕੱਠੀਆਂ ਹੋਣਗੀਆਂ ਤਾਂ ਕੀ ਹੋਏ? ਕੰਪੀਟੀਸ਼ਨ ਹੀ ਚੱਲ ਰਿਹਾ ਫਿਲਮ 'ਚ ਸਾਡੇ ਦੋਵਾਂ ਦਾ, ਤੁਸੀਂ ਨੈਗੇਟਿਵ ਬੰਦਾ ਇਦਾਂ ਦਾ ਗਾਣਾ ਗਾਏਗਾ? ਹਾਂ ਫਿਲਮ ਸਾਡੀ ਕਿੰਨਾ ਵਾਰਿਆ, ਇਟਸ ਅ ਡਿਫਰੈਂਟ। ਹਾਂ ਨੈਗੇਟਿਵ ਕਿਰਦਾਰ ਨਹੀਂ, ਇੱਕ ਸ਼ੇਡ ਆ ਅਲੱਗ ਤਰ੍ਹਾਂ ਦੀ, ਪਿਆਰ ਲਈ ਬੰਦਾ ਬਹੁਤ ਕੁਝ ਕਰ ਲੈਂਦਾ। ਸੋ ਉਹ ਕਹਾਣੀ ਸਾਨੂੰ ਪਰਿੰਦਾ ਪਾਰ ਗਿਆ ਦੇ ਵਿੱਚ ਦੇਖਣ ਨੂੰ ਮਿਲੇਗੀ। ਡਿਫਰੈਂਟ ਕਨਸੈਪਟ, ਡਿਫਰੈਂਟ ਕਹਾਣੀ 'ਚ, ਕਿਉਂਕਿ ਡਾਇਰੈਕਟ ਕੀਤਾ ਹੈ ਸ਼ਿਤੀ ਚੌਧਰੀ ਨੇ, ਰਿਲੀਜ਼ ਹੋਏਗੀ 24 ਨਵੰਬਰ ਨੂੰ। ਨਵੰਬਰ ਨੂੰ ਆਪਣੀ ਫੈਮਿਲੀ ਦੇ ਨਾਲ ਇਹ ਫਿਲਮ ਜ਼ਰੂਰ ਦੇਖਿਓ। ਕੈਮਰਾਮੈਨ ਯੁਵਰਾਜ ਨਾਲ ਨਿਪੁਣ ਸ਼ਰਮਾ, ਪੰਜਾਬੀ ਮੀਡੀਆ। ਤੇ ਪੰਜਾਬੀ ਸਿਨੇਮਾ ਦੀਆਂ ਹੋਰ ਤਾਜ਼ਾ ਅਪਡੇਟਸ ਦੇ ਲਈ ਜੁੜੇ ਰਹੋ ਸਾਡੀ ਵੈਬਸਾਈਟ www.punjabimania.com, ਨਾਲੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਹਿੱਟ ਕਰੋ ਸਬਸਕ੍ਰਾਈਬ ਬਟਨ। ਰੱਬ ਰਾਖਾ।